एक तो अग लगनी गर्मी इन्नी हो रही है उत्ते रजे पुजे घर दे आंदा तो घर पखा ना लाइट ना बिजली एक रूप पता नहीं कितने मर गई रूप कितने कितने गई मैं कर मैनू ना पानी का गिलास लिया कि नाले ये आने वाले ने इन्हों चाह बना ली तो झाड़ू पोचा कर ली उस तो बाद रोटी बना दी इन्हों मेरा सिर भी दुख रहा बाद सिर भी दब दी मेरा सिर नहीं दिल तो करता मैं तेरा गला दबदा इन्ना टाइम लगा तो रूप पानी लिया मैं तो आने लगी सी दीदी सिर बहुत दुख रहा सवेर का इनू देख लो सवेर की सुती भी हूँ निकली सी पानी मंगया वह भी टाइम से नहीं दिता मैं सारा दिन सौंदी रही जो देख रही तू तो ना पिछे पी रहा कर आप कर लिया कर वो नहीं होंगे तो आप कर लिया कर फिर की हो गया सारा दिन मैं ही तो करती हाँ वह की करती है पी रही है सारा दिन कोई गल नहीं आई थोड़े दिन हुए वापिस सीख लूगी हूँ आराम की सीख लेगी बच्ची है सीखने जब तू इस घर आई थी तू भी इदा ही करती होंगी सी तुसी तो उहदी उमेर लेनी है मेरी थोड़ी गल सुननी है थोने मैं कोई उहदी उमेर नहीं लैंदा मैं तैनूं इह गल कहना पिया तू उहदे ना जठाणी वाला विहार ना करिया कर तू उहदे ना माँ वाला विहार कर जे उह बच्ची बन के रहता तां मैं उहदे नाल माँ वाला विहार करां एक तां बंदा खेतां च उहदा सड तप के आंदा एक आउंदी नूं तूं लग जाया कर बोलण लओ जी तुहानूं पता जो तुहाडा सारा घर ना हूंज के लै गई ना की लै जूगी हूंज के हूंजन है कि इस घर च हूंज के लै जू हूंज के लाई है नहीं उन्होंने नहीं समझाना थोने वो कहते हैं हीटर इंजन ठंडा भी कर लिया कर तभी और नहीं हर टाइम तो उन्होंने की है सवेर के सिरदर्द लेकर बैठी हैं मैं एक बार ही पूछा इसने मैं तो मैं दब देना सिर तेरा गल सुनो जी मेरी हाँ जी दसो मैं ना तेरे नाल गल करनी है बस ਮੈਨੂੰ ਜਰਾ ਵੀ ਨਹੀਂ ਫੋਨ ਫੜਨ ਦਿੰਦੀ ਹੈਗੀ ਚੱਲ ਕੋਈ ਨਾ ਮੈਂ ਕਰ ਲੂਗਾ ਗੱਲ ਮੈਂ ਨਾ ਮੈਂ ਵੀ ਨਹੀਂ ਕਹਿ ਸਕਦਾ ਵੱਡੀ ਭਾਬੀ ਹੈ ਯਾਰ ਤੂੰ ਆਪੀ ਸਿਆਣੀ ਹੈ ਨਾ ਫਿਰ ਜੇ ਮੈਂ ਕੁਛ ਬੋਲੀ ਨਾ ਫਿਰ ਤੂੰ ਕਿਉਂ ਨਾ ਤੂੰ ਨਾ ਕੁਛ ਬੋਲਨੀ ਯਾਰ ਐਵੇਂ ਤੂੰ ਲੜਾਈ ਪਾਏਂਗੇ ਚੰਗਾ ਤੂੰ ਕਰ ਲੈ ਕੰਮ ਮੈਂ ਮੂਡ ਖਰਾਬ ਕਰਤਾ ਸਵੇਰੇ ਸਾਰੇ ਆ ਬੰਦਾ ਤਾਂ ਸੁਣਦਾ ਨਹੀਂ ਕਿਤੇ ਉਹ ਤੈਨੂੰ ਮੇਕਅਪ ਦੀ ਕੀ ਲੋੜ ਆ तू तो उदा ही सोहनी आदा ना पंप ना दे करो मैनू वह पंप नहीं मारदा सच्ची कहना ओनू देख लो जो शहर तो आता ना वो मेकअप का समान लेके आता है इन्ना इन्ना लिफाफे लेके आता है सीधा अंदर वड़ जाते हैं अपने तुम मेरा अच तक कुछ कोई कोई भी समान लिया दिता वो दस दो मैं वो आज लिया दूंगा क्यों फिकर कर दी हाँ आज झोना एक सीट के तेन मेकअप ही मेकअप लिया देना क्यों फिकर कर दी हाँ जो आने उदो लिबड़े हुए चिक्कड़ नाल कपड़े लेके आने मैं तो देख के सिर दर्द होने लग जाता हूँ मैंने चिक्कड़ धोना पैना है फिर कपड़े धोने पैने थोड़े तो खेतों चो चिक्कड़ ही आऊगा होर उत्थे मैं मेकअप का समान ले बैठा है वो तू तो खिजी हो रहा कर वो कदे दो प्यार दियां गल्लां भी कर लिया कर बंदा आया खेतों चो खिजा ना होर की करा वो तू तो बस तेरा तो सरिया पिया वो बंदा आया चल दो प्यार दियां गल्लां करदा तू तो जमी बस
और भाई ठीक है किदा छोटे ठीक है भाई कम तो नहीं किया कम एतवार से ना अज छुट्टी आ अच्छा अच्छा किवें खड़ी है फसल फसल ठीक है छोटे जड़े चार किले ठेके ते ले ना वो झोना जी चंगा होना लगता है ये तो मीह वाला पैगा ना ता करके खराब हो गया कम हाँ। बाकी कौड़ की दवाई पाती है देखो बाकी जो उपर ते भाई मैं कहना सीगा ओह तेरी भरजाई कही जाती है भी घर पा लो बाकी तू दस दे किवें करना छोटे घर पाउन नूं तां तू नौकरी लगना तेरे सिर ते ही आ फसलवाड़ी पिछले आड़ती दे पैसे बहुत रुके पए अज तां अच्छा ये देखते हैं अगली जे फसल चंगी होगी हो सकता आपां एक्टिव पा लिए नहीं तां फिर साल छे महीने रुक के पाउणा पऊगा छोटे चल कोई गल नहीं चाहे आप दो साल भी खड़ जाएंगे अपनी सैटिंग जी आ जूगी हाँ ए भी चल भी तू थोड़ा सहारा ला दे थोड़ा मैं ला दूंगा रल मिलके जी कर लांगे कोई गल चल ठीक है तू कर ला काम ठीक है ठीक फाइलां ये भरनियां ने ठीक है भरया चंगा भाई चंगा पानी ले गई रोटी बन गई क्यों मुंह में कीता जे दसेंगे फिर ही सुनूंगा चुप करके खड़ गई किन्नी बारी ते दसया यार हौली हौली हुंदा हुंदा सारा कुछ तेरी काली नाल थोड़ा कुछ बनदा हुंदा तंग आ गई कोई तंग नहीं हैगी माड़ी मोटी एडजस्टमेंट तो करनी ही पैंदी है थोड़ी बहुती होवे ते बड़ा कुछ कहंदी है कहती है यार सारा थोड़ा ना स्यापा मुक्या है हूँ की कहता उन्हें सारा कुछ पता है सारा दिन मैं काम करती हूँ फिर भी कुछ ही सुननी पैंदी है कुछ करती नहीं की करा मैं चल कोई ना टेंशन ना ले अगर मैं बाई नाल करी सी गल उन्हें अपने मकान नामा पाना इत्थे नहीं पाना होर कित्थे पाना जिथे जगह उत्थे मकान पऊगा मैं इन्हां च नहीं रहना है ਲੈ ਇਹਨਾਂ 'ਚ ਕਿਉਂ ਨਹੀਂ ਰਹਿਣਾ ਹੋਰ ਕਿੱਥੇ ਜਾਵਾਂ ਇਹ ਚਾਰ ਦਾ ਜੀ ਆ ਸਾਰੇ ਆਪਾਂ ਉਹ ਰਹਿਣ ਲੋਕ ਹੈਗੇ ਆ ਕਿਤੇ ਨਹੀਂ ਮਾੜੇ ਹੈਗੇ ਹੌਲੀ ਹੌਲੀ ਸੈਟਿੰਗ ਆ ਜੂਗੀ ਸਾਰੀ ਮੈਨੂੰ ਨਹੀਂ ਪਤਾ ਫਿਰ ਮੈਂ ਨਹੀਂ ਰਹਿਣਾ ਕੀ ਲੁੱਤੀਆਂ ਹੀ ਲਈ ਜਾਂਦੀ ਆ ਤੂੰ ਹੈ ਸਾਰਾ ਕੰਮ ਤਾਂ ਮੈਂ ਕਰਦੀ ਮਰ ਜਾਂਦੀ ਆ ਤੂੰ ਕੀ ਕਰਦੀ ਆ ਅੱਛਾ ਤੁਸੀਂ ਕਰਦੇ ਹੋ ਕੰਮ ਹੋਰ ਕੌਣ ਕਰਦਾ ਨਹੀਂ ਹੋਰ ਕੌਣ ਕਰਦਾ ਆ ਅੱਛਾ ਆ ਕਰਦਾ ਕੰਮ ਕੌਣ ਕਰਦਾ ਮੈਂ ਕਰਦੀ ਆ ਹੋਰ ਕੌਣ ਕਰਦਾ ਆ ਉਹ ਤੁਸੀਂ ਬਸ ਤੂੰ ਤਾਂ ਸਾਰਾ ਤੁਹਾਡਾ ਤੇ ਢਿੱਡ ਪੀੜ ਤੇ ਸਿਰ ਪੀੜ ਤੇ ਦੁਖਦੇ ਹੋ ਤੁਸੀਂ ਬਸ ਤੈਨੂੰ ਸੌਂਦਾ ਰਹਿੰਦਾ ਸਾਰਾ ਦਿਨ ਤੇ ਤੁਸੀਂ ਸੁਣਾਉਂਦੇ ਹੋ ਨਾ ਨਹੀਂ ਤਾਂ ਸੁੱਤੀ ਵੀ ਰਹਿੰਦੀ ਆ ਤੂੰ ਤਾਂ ਸਿਆਣੀ ਐ ਮਾੜਾ ਮੋਟਾ ਫੇਰ ਕਿੱਡੀ ਗੱਲ ਐ ਨਿਆਣੀ ਐ ਨਾਲੇ ਤੂੰ ਨਹੀਂ ਮਾੜਾ ਮੋਟਾ ਕਹਿ ਦੇ ਜੇ ਕੰਮ ਕਰਨ ਨੂੰ ਤੂੰ ਵੀ ਸਹਿ ਲਿਆ ਕਰ ਆ ਦੇਖ ਲਓ ਕੀ ਪਵਾੜੇ ਪਵਾ ਰਹੇ ਕੀ ਹੋ ਗਿਆ ਕਿਉਂ ਗਾ ਪਾਇਆ ਤੁਸੀਂ ਚਾਉਣੇ ਨੇ ਤੁਹਾਡੀ ਆਵਾਜ਼ ਬਾਹਰ ਤੱਕ ਜਾਂਦੀ ਆ ਇਹਦੇ ਪਵਾੜੇ ਪਵਾਏ ਹੋਏ ਨੇ ਸਾਰੇ ਹਾਂ ਮੇਰੇ ਪਵਾਏ ਹੋਏ ਆ ਮੈਂ ਹੀ ਸਾਰਾ ਕੁਝ ਕਰਦੀ ਆ ਤੂੰ ਆਰਾਮ ਨਾਲ ਗੱਲ ਕਰ ਲਓ ਬਹੁ ਆਰਾਮ ਨਾਲ ਗੱਲ ਕਰ ਲਓ ਅੱਜ ਮੈਂ ਦੱਸਦੀ ਆ ਤੁਹਾਨੂੰ ਇਹ ਤੰਗ ਕਰਦੇ ਨੇ ਮੈਨੂੰ ਕਹਿੰਦੇ ਤੂੰ ਆ ਨਹੀਂ ਕਰਦੀ ਉਹ ਨਹੀਂ ਕਰਦੀ ਜੋ ਕੁਝ ਹੁੰਦਾ ਮੈਂ ਕਰਦੀ ਮੈਂ ਕੀ ਕਰਾਂ ਹੋਰ ਦੇ ਕੀ ਚਰਿੱਤਰ ਕਰਦੀ ਹੁਣ ਭਾਈ ਕਹਿ ਕੇ ਅੱਡ ਉਹਨੂੰ ਫਿਰਦੀ ਆ ਹੋਰ ਕੁਝ ਨਹੀਂ ਕਹਿੰਦੀ ਅੱਡ ਕਰ ਲੈ ਲਓ ਛੋਟੇ ਜਦ ਮੈਂ ਤੈਨੂੰ ਇੱਕ ਵਾਰ ਉੱਥੇ ਸਮਝਾ ਕੇ ਭੇਜਿਆ ਖੇਤਾਂ ਦੇ ਵਿੱਚ ਕਿ ਕੋਈ ਗੱਲ ਨਹੀਂ ਛੇ ਫਸਲਾਂ ਇੱਕ ਹੀ ਮਾੜੀ ਹੋਈ ਆ 6 ਮਹੀਨੇ ਰੁਕ ਜਾ ਆਪਾਂ ਮਕਾਨ ਪਾ ਲੈਣਾ ਕਿੱਡੀ ਗੱਲ ਹੋ ਗਈ ਸੀ ਕਿਤੇ ਬਾਈ ਤੂੰ ਵੀ ਇਹਨਾਂ ਪਿੱਛੇ ਲੱਗ ਗਿਆ ਮੈਂ ਕਦੋਂ ਕਿਹਾ ਮੈਂ ਪਾ ਲੂ ਇਹ ਤਾਂ ਇਹ ਨਹੀਂ ਹਟਦੀਆਂ ਸਾਰਾ ਜੁੰਡਮ ਜੁੰਡੇ ਹੁੰਦੀਆਂ ਰਹਿੰਦੀਆਂ ਆਪਣੀ ਵੀ ਸਮਝਾ ਪਹਿਲਾਂ ਭਾਬੀ ਤੂੰ ਵੀ ਘੱਟ ਨਹੀਂ ਹੈਗੀ ਬੜਾ ਬੋਲਦੀ ਆ ਤੂੰ ਵੀ ਤੇ ਬਾਈ ਤੂੰ ਵੀ ਸਮਝਾ ਦੇ ਇਹਨੂੰ ਮਾੜਾ ਮੋਟਾ ਓਏ ਚੌਣੇ ਨੂੰ ਤਾਂ ਬਹੁਤ ਟਾਈਮ ਦਾ ਸਮਝਾਈ ਜਣਾ ਤੇ ਗੱਲ ਮੰਨਦੀਆਂ ਕਿਤੇ ਕਿਸੇ ਦੀ ਆ ਜੇ ਬਈ ਆਹੀ ਹਾਲ ਰਿਹਾ ਨਾ ਬਈ ਤਾਂ ਘਰ ਉੱਜੜੂਗਾ ਅੱਡ ਅੱਡ ਹੋਣਾ ਪੂਆ ਤੇ ਮੇਰੇ ਇਹ ਤਾਂ ਘਰ ਅੱਡ ਕਰਨਾ ਪਊਗਾ ਕੰਮ ਇਹਨੂੰ ਸਮਝਾਓ ਪਹਿਲਾਂ ਮੈਂ ਕੀ ਸਮਝਾਂ ਤੁਸੀਂ ਰਹਿਣ ਵਾਲੀਆਂ ਗੱਲਾਂ ਕਰਦੇ ਹੈਗੇ ਹੋ ਨੀ ਕੀ ਰਹਿਣ ਵਾਲੀ ਮੈਂ ਤੇਰਾ ਕਰ ਕੀ ਦਿੱਤਾ ਉਹਨਾਂ ਦਾ ਤਾਂ ਇਹੀ ਹਾਲ ਰਹਿਣਾ ਤੂੰ ਬੰਦੇ ਇਕੱਠੇ ਕਰ ਘਰ ਦਾ ਘਰ ਅੱਡ ਜੇ ਸੁਖੀ ਰਹਿਣਾ ਨਹੀਂ ਤਾਂ ਇਹੀ ਤਾਂ ਪਲੇਸ ਰਹੂਗਾ ਆ ਦੇਖ ਨਾ ਤੇਰੇ ਪਵਾੜੇ ਪਵਾਏ ਹੋਏ ਨੇ ਮੇਰੇ ਨਹੀਂ ਪਵਾੜੇ ਤੇਰੇ ਨਹੀਂ ਪਵਾੜੇ ਹੋਏ ਨੇ ਆ ਕਰਤਾ ਭਾਈਆਂ ਦੀ ਲੜਾਈ ਤੇਨੇ ਪਵਾਈਆਂ ਹੋਈਆਂ ਤੇਨੇ ਪਵਾਈਆਂ ਹੋਈਆਂ ਭਾਈਆਂ ਚਲ ਆ ਜਾ ਅੰਦਰ ਸੀ ਲੀਚੀ ਖੜੀ ਨਹੀਂ ਗਈ ਤੂੰ ਹੀ ਇਧਰ ਆ ਉਹ ਕੀ ਹੋ ਗਿਆ ਮੇਰੀ ਗੱਲ ਤੋਂ ਤੁਸੀਂ ਵੇਖ ਲੈਣ ਸਾਰਾ ਕੁਝ ਆਪ ਅੱਖੀ ਮੈਂ ਨਹੀਂ ਰਹਿਣਾ ਇੱਥੇ ਯਾਰ ਹੌਲੀ ਹੌਲੀ ਆ ਜੂਗੀ ਸੈਟਿੰਗ ਫਿਰ ਕਿੱਡੀ ਗੱਲ ਹੋ ਗਈ ਕਿੱਡੀ ਹੋਰ ਕੀ ਹੋਣ ਵਾਲਾ ਰਹਿ ਗਿਆ ਹੁਣ ਯਾਰ ਹਲੇ ਨਹੀਂ ਕਿਤੇ ਨਹੀਂ ਨਾ ਚ ਨਹੀਂ ਰਹਿਣਾ ਬਸ ਮੈਨੂੰ ਇੰਨਾ ਪਤਾ ਹੋਰ ਕੁਝ ਨਹੀਂ ਮੈਨੂੰ ਪਤਾ
ਮੇਰੇ ਇੱਥੇ ਆਪਣਾ ਘਰ ਚ ਹਿੱਸਾ ਵੀ ਤਾਂ ਹੈਗਾ, ਜ਼ਮੀਨ ਚ ਵੀ ਹਿੱਸਾ ਹੈਗਾ, ਮੇਰੀ ਗੱਲ ਤਾਂ ਸਮਝ ਲੈ ਤੂੰ। ਹੁਣ ਸਿਰ ਪੜਨੇ ਇੱਕ ਦੂਜੇ ਦੇ। ਉਹ ਨਹੀਂ ਪੜਦੇ ਹੈਗੇ ਸਿਰ, ਮੈਂ ਕਰ ਲੂ ਬਾਈ ਨਾਲ ਗੱਲ। ਠੰਡਾ ਹੀ ਫੇਰ ਹੋਣਾ ਦੂਜਾ, ਜਦੋਂ ਹੋਇਆ ਨਾ ਸਾਰਾ ਕੁਛ ਇਦਾਂ, ਫੇਰ ਹੀ ਠੰਡਾ ਹੋਏਗਾ। ਪਲੀਜ਼ ਯਾਰ ਮੰਨ ਲੈ ਮੇਰੀ ਗੱਲ, ਥੋੜੀ ਤੂੰ ਤੂੰ ਠੰਡੀ ਰਹਿ ਜਾ ਕਰ, ਫੇਰ ਉਧਰ ਵੀ ਕਰ ਲਓ ਠੰਡਾ। ਠੀਕ ਹੈ ਚੰਗਾ, ਚਾਹ ਬਣਾ ਲਿਆ। ਹੁਣ ਤੱਕ ਲੱਗੀ ਹੋਈ ਆ ਠੰਡੀ, ਮੈਂ ਵੀ ਨਹੀਂ ਹੋਣੀ, ਥੋੜਾ ਤੇਲ ਪਾ ਕੇ ਭਾਂਬਣ ਬਚਾ ਦਿੰਦੀ ਆ। ਚਾਹ ਕੇ ਆਨੀ ਗੱਲ ਸੁਣ ਜੀ। ਉਹ ਕੀ ਗੱਲ ਸੁਣਾ ਤੁਹਾਡੀ, ਸੁਣਦਾ ਆ ਮੈਂ। ਮੇਰੀ ਗੱਲ ਸੁਣ ਲਓ ਰਹਿੰਦੀ, ਮੈਂ ਵੀ ਨਹੀਂ ਇਹਨਾਂ ਦੇ ਵਿੱਚ। ਜ਼ਮੀਨ ਵੰਡਾਓ, ਘਰ ਵੰਡਾਓ, ਆਪਣੇ ਬੱਚਿਆਂ ਦੀ ਸੋਚੋ, ਤਾਂ ਭੋਲੇ ਬੰਚੇ ਉਹ ਲੁੱਟ ਕੇ ਖਾ ਜਾਣਗੇ। ਉਹ ਨੌਕਰੀ ਲੈ ਕੇ ਬੈਠਾ ਵਾ ਸਰਕਾਰੀ, ਆਪਣੇ ਕੋਲ ਕੀ ਆ, ਕਦੋਂ ਦਿਹਾੜੀਆਂ ਕਰਦੇ ਫਿਰੋਗੇ ਤੁਸੀਂ। ਗੱਲ ਤਾਂ ਤੇਰੀ ਠੀਕ ਆ, ਇੱਦਾਂ ਹੀ ਕਰਨਾ ਪਊ। ਨਹੀਂ ਮੈਂ ਵੀ ਨਹੀਂ ਰਹਿਣਾ ਇਹਨਾਂ ਦੇ ਵਿੱਚ, ਮੈਂ ਤੁਹਾਨੂੰ ਦੱਸਦਾ ਹੈਗਾ। ਕਰਦਾ ਮੈਂ ਪ੍ਰਾਹੁਣੇ ਦਾ ਫੋਨ। ਕਰੋ ਪਰ ਉਹਨਾਂ ਨੂੰ ਬੁਲਾਓ, ਤੇ ਬਟਵਾਰਾ ਹੁੰਦਾ ਜਿੰਨਾ ਹੀ ਸਲੇ ਹੁੰਦਾ ਲੈ ਕੇ। ਤੂੰ ਚੁੱਪ ਕਰ ਜਾ ਕਰ। ਮੈਂ ਕੀ ਚੁੱਪ ਕਰਾਂ, ਰੋਜ਼ ਕੇਸ ਬੁੱਕੂਗਾ। ਜਦੋਂ ਮੈਂ ਸਾਰਾ ਦਿਨ ਗਿਰੀ ਨਹੀਂ ਮੈਂ ਕੰਮ ਕਰਨ, ਜਦੋਂ ਮੈਂ ਕਹਿੰਦਾ ਮੈਂ ਕਰਦਾ ਫੋਨ, ਤੂੰ ਚੁੱਪ ਤਾਂ ਕਰ ਜਾ। ਹੁਣ ਉਹ ਆਏ ਤੇ ਹੋ ਜੋ ਹੋਊਗਾ। ਮੈਂ ਕਹਿੰਦੀ ਨਾ ਜਿਹੜੀ ਗੱਲ ਮੁੱਕਦੀ ਨਾ ਠੰਡੀ ਨਹੀਂ ਪੈਂਦੀ, ਇਹਨੂੰ ਗੱਲ ਨੂੰ ਠੰਡੀ ਨਾ ਪੈਂਦੇ। ਉਹ ਗੱਲ ਤਾਂ ਠੰਡੀ ਨਹੀਂ ਪੈਂਦੀ, ਤੂੰ ਤਾਂ ਠੰਡੀ ਹੋ ਜਾ। ਮੈਂ ਕੀ ਠੰਡੀ ਹੋਣਾ, ਸਤਿ ਸ਼੍ਰੀ ਅਕਾਲ ਪ੍ਰਾਹੁਣੇ। ਬਸ ਸੁੱਖ ਸਾਨ ਕਾਹਦੀ ਆ, ਉਹ ਰੋਜ਼ ਦਾ ਘਰ ਦਾ ਕਲੇਸ਼ ਯਾਰ। ਉਹ ਬਸ ਇਹਨੂੰ ਆਉਣਾ ਪੈਣਾ, ਜਿੱਦਾਂ ਵੀ ਕਰ ਯਾਰ, ਸਾਡਾ ਨਾ ਵੰਡ ਵੰਡਿਆ ਕਰਾ ਕੇ ਜਾ ਯਾਰ। ਤੂੰ ਨਹੀਂ ਕਰਾਏਗਾ ਤਾਂ ਹੋਰ ਕੌਣ ਕਰਾਊਗਾ। ਠੀਕ, ਸ਼ਾਮ ਨੂੰ ਆ ਜੀ। ਯਾਰ ਉਹ ਨੀ ਠੰਡੇ ਠੰਡੇ ਹੁੰਦੇ ਤਾਂ ਤੂੰ ਨੀ ਲਈ ਬੈਠੇ ਨੇ। ਕਰਨਾ ਕੀ ਹੈ, ਬਸ ਪੁਰਾਣੇ ਨੂੰ ਫੋਨ ਕਰਦਾ, ਤਾਂ ਹੀ ਕਰੂਗਾ ਕੇ ਫੈਸਲਾ। ਦੇਖੀ ਜਾਊ ਸ਼ਾਮ ਨੂੰ ਕੀ ਬਣਦਾ। ਮੈਂ ਤਾਂ ਤੈਨੂੰ ਕਹਿੰਦੀ ਆ ਫੈਸਲਾ ਇਹੀ ਆ ਕਿ ਅੱਡੋ ਬਸ। ਤੇਰੀ ਗੱਲਾਂ ਨਾਲ ਤਾਂ ਬਹੁਤ ਕੁਛ ਹੋ ਜਾਊਗਾ। ਚੰਗਾ ਫਿਰ। ਗਰਮੀ ਬੜੀ ਆ ਯਾਰ। ਹੋਰ ਸੁਣਾ ਫਿਰ। ਬਸ ਕੀ ਸੁਣਾਵਾਂ ਯਾਰ, ਘਰ ਦੇ ਕਲੇਸ਼ ਨਹੀਂ ਲੈ ਕੇ ਪੈ ਗਏ ਯਾਰ। ਕੀ ਚੱਕਰ ਪੈ ਗਿਆ ਇਹਦਾ? ਉਹ ਆ ਮੇਰੇ ਵਾਲੀ ਕਹਿੰਦੀ ਮੈਂ ਨਹੀਂ ਰਹਿਣਾ ਇਹਨਾਂ ਨਾਲ, ਤੇ ਉਹਦੇ ਵਾਲੀ ਕਹਿੰਦੀ ਮੈਂ ਨਹੀਂ ਰਹਿਣਾ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਤੁਹਾਡਾ ਆਪਸੀ ਰੌਲਾ ਤਾਂ ਦੋਵਾਂ ਭਰਾਵਾਂ ਦਾ? ਯਾਰ ਸਹੀ ਤੁਸੀਂ ਗੱਲ ਦੱਸਾਂ, ਸਾਡਾ ਦੋਨਾਂ ਭਰਾਵਾਂ ਦਾ ਆਪਸ 'ਚ ਬਹੁਤ ਸਵਾਲ ਆ ਯਾਰ। ਇਹ ਤਾਂ ਪਾਗਲ ਨੇ, ਤੁਸੀਂ ਤਾਂ ਸਮਝਾ ਸਕਦੇ ਇਹਨਾਂ ਨੂੰ। ਕੀ ਸਮਝਾਈਏ ਇਹਨਾਂ ਨੂੰ ਭਾਅ ਜੀ? ਉਹ ਜਿਹੜੀ ਕੱਲ੍ਹ ਦੀ ਆਈ ਆ, ਉਹਨੇ ਪਵਾੜੇ ਪਵਾਏ ਹੋਏ, ਸਾਰਾ ਦਿਨ ਸੁੱਤੀ ਰਹਿੰਦੀ ਆ, ਸਾਰਾ ਘਰ ਦਾ ਕੰਮ ਮੈਂ ਕਰਦੀ ਹਾਂ, ਕੋਈ ਘਰ ਦੇ ਕੰਮ। ਚੁੱਪ ਕਰ, ਮੈਂ ਕਰਦਾ ਨਾ ਗੱਲ। ਮੈਂ ਗੱਲ ਕਰ ਰਹੀ ਹਾਂ ਨਾ ਭਾਈ, ਸਾਨੂੰ ਤਾਂ ਅੱਡ ਕਰਾਓ, ਉਸ ਦਾ ਅੱਡ ਰਹਿਣਾ, ਮੈਨੇ ਨਹੀਂ ਇਹਨਾਂ ਨਾ ਰਹਿਣਾ ਹੈਗਾ। ਉਹ ਗੱਲ ਸੁਣ ਭਾਈ, ਗੱਲਾਂ ਨਾਲ ਅੱਡ ਨਹੀਂ ਹੋਇਆ ਜਾਂਦਾ, ਨਾਲੇ ਉਹ ਸਰਕਾਰੀ ਨੌਕਰੀ ਲੱਗਿਆ ਹੋਇਆ। ਜੇ ਤੁਸੀਂ ਸੋਚਦੇ ਨਾ ਤੁਹਾਡੀ ਖੇਤੀ ਨਾਲ ਘਰ ਚੱਲਦਾ, ਇਹ ਤੁਹਾਡੀ ਗਲਤ ਫਹਿਮੀ ਹੈ। ਤੁਹਾਡੀ ਖੇਤੀ ਦੇ ਪੈਸੇ ਤਾਂ ਆਉਂਦੇ 6 ਮਹੀਨੇ ਬਾਅਦ, ਉਹਦੀ ਮਹੀਨੇ ਦੀ ਮਹੀਨੇ ਸੈਲਰੀ ਆਉਂਦੀ, ਤਾਂ ਹੀ ਤੁਹਾਡੇ ਘਰ ਦਾ ਗੁਜ਼ਾਰਾ ਚੱਲਦਾ। ਨਾਲੇ ਕਿੰਨਾ ਵੀ ਦੇਰ ਰੱਖਦੇ ਤੁਹਾਡੇ ਐਡਵਾਂਸ ਫੜ ਲਓਗੇ। ਸਿਆਣੇ ਬਣ ਜਾਓ, ਅੱਡ ਅੱਡ ਹੋ ਕੇ ਕੁਛ ਨਹੀਂ ਮਿਲਣਾ। ਗੱਲ ਤਾਂ ਤੂੰ ਠੀਕ ਕਹਿੰਦਾ ਪ੍ਰਾਹੁਣਾ। ਫਿਰ ਹੁਣ ਦੱਸ ਕੀ ਕਰਨਾ ਅੱਗੇ? ਕਰਨਾ ਕੀ ਆ, ਤੂੰ ਸਾਡਾ ਸਾਂਝਾ ਬੰਦਾ, ਜਿਵੇਂ ਤੈਨੂੰ ਠੀਕ ਲੱਗੇ ਉਵੇਂ ਕਰਦੇ। ਜੋ ਫੈਸਲਾ ਕਰੂੰਗਾ ਮਨਜ਼ੂਰ ਹੈ ਨਾ ਤੈਨੂੰ? ਉਹ ਸਾਨੂੰ ਮਨਜ਼ੂਰ ਆ। ਚੱਲ ਠੀਕ ਹੈ, ਮੈਂ ਉਹਦੇ ਨਾਲ ਕਰਦਾ ਗੱਲ। ਹੈ ਕਿੱਥੇ? ਤੇ ਹੁਣ ਆਪਣੇ ਕੰਮ ਵਿੱਚ। ਚੱਲ ਮੈਂ ਕਰਦਾ ਗੱਲ, ਨਾਲੇ ਇਹਨੂੰ ਵੀ ਸਮਝਾ ਕੋਈ ਥੋੜ੍ਹਾ ਬਹੁਤਾ। ਗੱਲ ਤਾਂ ਮੈਨੂੰ ਵੀ ਭਾਜੀ ਦੀ ਸਹੀ ਲੱਗੀ ਆ, ਜੋ ਕਿ ਉਹਨਾਂ ਨੇ ਸਹੀ ਗੱਲ ਕਹੀ ਆ, ਪਰਿਵਾਰ ਨੂੰ ਇਕੱਠੇ ਰਹਿਣਾ ਚਾਹੀਦਾ ਮਿਲ ਕੇ। ਤੁਹਾਡੇ ਖੋਪਰ 'ਚ ਪੈ ਗਈ ਗੱਲ ਫਿਰ ਇਹ ਹੈ। ਕਿਵੇਂ ਪ੍ਰਗਟ? ਵਧੀਆ, ਬਸ ਯਾਰ ਟਾਈਮ ਪਾਸ ਹੋ ਜਾਂਦਾ, ਘਰੇ ਕਲੇਸ਼ ਹੀ ਨਹੀਂ ਮੁੱਕਦਾ ਹੈਗਾ।
जे क्लेश मकाऊंगे तां मुकूगा यार मैं कानू लड़दा यार इन्ना दिन सप्पी मुकदे है यार तुसीं तां समझा सकदे हो यार बथेरा समझा समझा के जोर ला लिया हैगा मन दी कड़ा हैगियां ने हुण तू समझा लै नौकरी लवाई है 10 लाख रुपया किवें करके दिता है ओहदा पता है बई मैनूं फिर वो कला की करूँगा हाले तुम सोचते हो ना कि थोड़ी नौकरी घर चल रहा है ये थोड़ी गलत फहमी है आ इन्ने कुछ नहीं बनता वो बेचारा खेत चो कितनी मेहनत करता है मैं तो सारी गल्ला पता नहीं बई ना मैं लड़के राजी ना मैं अड्ड होकर राजी मेरे तो किसी कोई लड़ाई है ही नहीं बस इन्हों का कलेस नहीं मुकता बस इनू पुछ लै हाँ भी कुड़िए दस मैं तो जिदा ही कहने उदा कर लाँगी देख मैं आया ना इतने तेनों अड कर नहीं आया कट्ठे करके जाऊँगा तो मेरी गल मननी भी पैनी है थोनू समझ के तू गल बार बार तो प्रौना भी नहीं बुला चंगे लगते है ना जरा कुछ कह दिए कही जाए तय नहीं बोलना है बस तो कोई ना जो कुछ बोल दी तू चुप कर जा कर बड़ी है तेरे तो कोई ना कुछ कह लेंदी है तेरे भले बस्ती कहती होनी फायदा नहीं है कट्ठे रहिए मैं तो कहना कोई रल मिल के रहो साले दो भाई हो तुम चलो मिलो पाओ जी।